वाहिगुरु जी श्री वाहिगुरु जी जेता समुंद सागर नीर भरिया देते औकण हमारे दया करो किसने पावो दया करो किस मेहर पावो डुबदे पत्थर तारे मैं मूरख की के दुख बात है मैं मूरख की के दुख बात है कोट परादी तरियारे गुरु नानक जिन सुनिया पेखिया गुरु नानक जिन सुनिया पेखिया से फिर गर्वास ना परिया रे जो हमरी बिद होती मेरे सतगुरा साबित तुम हर जान हो आपे हम रुलते फिरते कोई बात ना पूछता गुर सतगुर संग कीरे हम थापे धन धन गुरु नानक जन केरा जित मिले चुके सब सोग संतापे सिर चुकदे मावां नू जिन्हां ने लाल धर्म लई वारे सिर चुकदे मावां नू जिन्हां ने लाल धर्म लई वारे सिर चुकदे मावां नू जिन्हां ने लाल धर्म लई वारे सिर चुकदे ਦੇ ਮਾਵਾਂ ਨੂੰ ਜਿਨ੍ਹਾਂ ਨੇ ਲਾਲ ਧਰਮ ਲਈ ਵਾਰੇ ਦੇ ਮਾਵਾਂ ਨੂੰ ਜਿਨ੍ਹਾਂ ਨੇ ਲਾਲ ਧਰਮ ਲਈ ਵਾਰੇ ਮਾਵਾਂ ਨੂੰ
जुड़े बैठे हो अनेक महापुरखों की रसना तो गुरमुखों की रसना तो इतिहास गुरबाणी के अनमोल बचन आप जी ने सरवण करके बहुत लाभ प्राप्त किया है। जिथे अज इस धरती से महापुरखों की पवित्र याद विच जुड़ के बैठे हो उत्थे नाल ही माता गुजर कौर जी छोटे साहबजादे उन्हां दी याद विच भी आपां लाह प्राप्त कर रहे हां। महापुरखां दी रब्बी प्यारियां दी पहला महापुरखां ने बात कीती है तां कुदरती पंडाल दे विच आउंदिआं आउंदिआं मेरे मन च फुरन आया, मैं कहा वी मां दी गल वी कीती जाए। आखो सतनाम जिथे महापुरखों की गल की है नाम जपन वालों का जस किया उत्थे जिस मां ने उन्होंने जन्म दिता है ना एक मां ही है जिहड़ी भगतां नूं जन्म दिंदी है योधियां नूं जन्म दिंदी है दानियां नूं जन्म दिंदी है। मां के हथ दे विच जां मां दे कोल ऐसी शक्ति हुंदी है जिसनों चाहे दुनिया ते लिया सकती है। मां जे चाहे मैं योधे नूं जन्म देना, विद्वानां दा मत है कि मां जे चाहे मैं किसी योधे नूं जन्म देना तो योधे नूं ही जन्म देगी। अगर मां चाहे कि मेरा पुत्र भगत होना चाहिए जां संत होना चाहिए जां बंदगी वाला होना चाहिए, मां चाहती है कि पुत्र बंदगी वाला ही आएगा, दूसरा नहीं आ सकता। ऐसी शक्ति है मां दे कोल। मां जे चाहे कि मेरे घर विच ओ पुत्र आवे जिहड़ा दानी होवे, जे चाहती है तो पुत्र दानी ही आएगा, दूसरा नहीं आएगा। मां दी इच्छा मां दी सोच काम करती है। जिहो जिहा मां पुत्र नूं देखना चाहती है उहो जिहा संस्कार मां खुद अपने जीवन विच पैदा कर लवे ते उहो जिहे पुत्र भी आ जाणगे। मां दे संस्कार ने भगती वाले जुड़ी रहिंदी है, बंदगी च लगी रहिंदी है, जस सुणदी है, रब्बी प्यारियां दे दीदार करदी है ते सच्ची मुच्ची उस घर विच बंदगी वाले ही प्रगट होंदे ने। तो सच है तो बहुत मावां ऐसियां ने जिन्हां ने दानियां नूं जन्म दिता, बड़िया मावां ऐसियां ने जिन्हां ने भगतां नूं जन्म दिता है, बहुत वड्डी गल है। हुण मावां बच्चियां नूं जन्म ते दे रहियां ने, हुण उहनां विच्चों विरले हुंदे ने जिहड़े दानी ने, उहनां विच्चों होर भी विरले ने जिहड़े बंदगी वाले ने, बहुत घट ने जिन्हें गुरमुख नाम ध्याया। आए ते प्रवान कुल उधार है अपना, कुला उतर जांदियां ने, उधार हो जांदा कुला दा। बहुत विरले ने जिन्हां मावां दे पुत्र बंदगी च जुड़े ने, ध्यान रखियो सारे। ऐसियां बड़ियां मावां ने जिन्हां ने दानियां नूं जन्म दिता है, दोबारा फिर अर्ज कर रहे हैं। ऐसियां बहुत मावां ने जिन्हां ने बंदगी वालियां नूं जन्म दिता है, नाम जपण वालियां नूं जन्म दिता है, पर ओ मावां विरलियां ने जिन्हां ने शहीदां नूं जन्म दिता। आखो सतनाम, जिन्हां ने योधे प्रगट कीते, ओ मां विरली बहुत थोड़ी मां है, क्योंकि हर मां दी इच्छा हुंदी है कि मेरा पुत्र दानी भगत होवे ते उम्र भी वड्डी होवे, इच्छा हुंदी है ना मां दी बंदगी वाला होवे, लंबी उम्र हो, दुआवां करती है मां। पर कोई मां यह नहीं कहती कि मेरा पुत्र मेरी अखां दे सामने चला जाए। आखो सतनाम, ये तो नहीं कहती कोई मां कि मेरिया अखां दे सामने मेरा पुत्र कुरबान होवे। एहो जिहा मावां विरलियां ने जिन्हां दे बच्चे योधे ने, सूरमे ने जिन्हां दे बच्चे,
ਤੇ ਮਾਂ ਦਾ ਰੋਲ ਬਹੁਤ ਵੱਡਾ ਪਿਆਰਿਓ। ਮਾਂ ਜਿਸਦੇ ਸਿਰ ਤੇ ਹੱਥ ਰੱਖਦਾ ਉਹਨੂੰ ਤਾਰ ਦਿੰਦੀ ਹੈ ਮਾਂ। ਇਬਰਾਹਿਮ ਪੈਗੰਬਰ ਬੰਦਗੀ ਕਰਨ ਜਾਂਦੇ ਸੀ ਰੋਜ਼, ਘਰੋਂ ਜਾਣਾ ਤੇ ਮਾਂ ਦੇ ਚਰਨਾਂ ਤੇ ਨਮਸਕਾਰ ਕਰਕੇ ਆਸ਼ੀਰਵਾਦ ਲੈ ਕੇ ਫੇਰ ਜਾਣਾ। ਜਦੋਂ ਉਹਨਾਂ ਨੇ ਬਾਹਰ ਨਿਕਲਣਾ ਮਾਂ ਨੇ ਅਰਦਾਸਾਂ ਕਰੀ ਜਾਣੀਆਂ, ਹੇ ਖੁਦਾ ਹੇ ਅੱਲਾ ਮੇਰਾ ਪੁੱਤਰ ਬੰਦਗੀ ਕਰਨ ਚੱਲਿਆ, ਘਰ ਤੋਂ ਬਾਹਰ ਚਲਾ ਗਿਆ, ਹੁਣ ਕਿਰਪਾ ਕਰੋ ਇਹਨੂੰ ਬਚਾ ਕੇ ਰੱਖਿਓ, ਕੋਈ ਵਿਘਨ ਨਾ ਆਵੇ, ਇਹਦੇ ਰਸਤੇ ਚ ਕੋਈ ਰੁਕਾਵਟ ਨਾ ਆਵੇ, ਇਹਨੂੰ ਕੋਈ ਦੁੱਖ ਨਾ ਆਵੇ। ਮਾਂ ਨੇ ਬੇਨਤੀਆਂ ਕਰਨੀਆਂ। ਇੱਕ ਦਿਨ ਐਸਾ ਆਇਆ ਇਬਰਾਹਿਮ ਪੈਗੰਬਰ ਕਹਿੰਦੇ ਘਰੋਂ ਬੰਦਗੀ ਕਰਨ ਲਈ ਨਿਕਲੇ, ਜਦੋਂ ਘਰੋਂ ਬਾਹਰ ਗਏ ਜਿਸ ਪਾਸੇ ਜਾਂਦੇ ਸੀ ਨਾ ਕੋਈ ਜਗ੍ਹਾ ਚੁਣੀ ਸੀ ਉਹਨਾਂ ਨੇ ਵੀ ਇੱਥੇ ਜਾ ਕੇ ਚੌਂਕੜਾ ਲਾ ਕੇ ਫਿਰ ਮੈਂ ਤਪੱਸਿਆ ਕਰਨੀ ਆ, ਸਮਾਧੀ ਲਾਉਂਦੇ ਸੀ ਜੁੜਦੇ ਸੀ, ਕੋਈ ਜਗ੍ਹਾ ਚੁਣੀ ਸੀ ਉਹਨਾਂ ਨੇ, ਉਸ ਪਾਸੇ ਜਾਣ ਲਈ ਜਦੋਂ ਤਿਆਰ ਹੋਏ ਤੁਰੇ ਜਾ ਰਹੇ ਨੇ ਰਸਤੇ ਚ ਨਦੀ ਆਉਂਦੀ ਸੀ। ਕਹਿੰਦੇ ਜਦੋਂ ਨਦੀ ਨੂੰ ਪਾਰ ਲੱਗੇ ਨਾ ਕਰਨ ਇਬਰਾਹਿਮ ਪੈਗੰਬਰ, ਪਹਿਲਾ ਕਦਮ ਰੱਖਿਆ ਤੇ ਆਵਾਜ਼ ਆਈ ਨਦੀ ਵਿੱਚੋਂ, ਆਵਾਜ਼ ਆ ਰਹੀ ਹੈ ਐ ਇਬਰਾਹਿਮ ਜੇ ਦੂਸਰਾ ਕਦਮ ਅੱਗੇ ਰੱਖਿਆ ਨਾ ਤੇ ਡੁੱਬ ਜਾਏਗਾ ਖੁਦ ਸਤਨਾਮ, ਸ਼੍ਰੀ ਵਾਹਿਗੁਰੂ, ਬਾਹਰ ਨਹੀਂ ਲੰਘ ਸਕਦਾ। ਦੇਖ ਰਹੀ ਇੱਕ ਕਦਮ ਰੱਖ ਲਿਆ ਹੈ, ਦੂਜਾ ਨਾ ਰੱਖੇ। ਇਬਰਾਹਿਮ ਪੈਗੰਬਰ ਬਹੁਤ ਹੈਰਾਨ ਹੋਇਆ, ਉਹ ਕਹਿਣ ਲੱਗਿਆ ਜੀ ਇਹ ਨਦੀ ਤਾਂ ਮੈਂ ਰੋਜ਼ਾਨਾ ਹੀ ਤਰਕੇ ਜਾਂਦਾ, ਤੁਰ ਕੇ ਲੰਘ ਜੀਦਾ ਵਿੱਚੋਂ ਫਿਰ ਆ ਜੀਦਾ, ਰੋਜ਼ਾਨਾ ਹੀ ਮੇਰਾ ਕੰਮ ਹੈ, ਅੱਜ ਤੱਕ ਨਹੀਂ ਡੁੱਬਿਆ ਤੇ ਅੱਜ ਕਿਉਂ ਡੁੱਬਾਂਗਾ। ਕਹਿੰਦੇ ਫੇਰ ਗੈਬੀ ਆਵਾਜ਼ ਆਈ, ਇਬਰਾਹਿਮ ਪੈਗੰਬਰ ਅੱਗੇ ਜਦੋਂ ਘਰੋਂ ਤੁਰਦਾ ਸੈਨਾ ਤੋਂ ਤਾਂ ਤੇਰੀ ਮਾਂ ਤੇਰੇ ਲਈ ਦੁਆਵਾਂ ਹੀ ਕਰੀ ਜਾਂਦੀ ਸੀ, ਅਰਦਾਸਾਂ ਹੀ ਕਰੀ ਜਾਂਦੀ ਸੀ ਕਿ ਹੇ ਖੁਦਾ ਮੇਰੇ ਪੁੱਤਰ ਨੂੰ ਕੋਈ ਦੁੱਖ ਨਾ ਆਏ। ਕਹਿਣ ਲੱਗੇ ਅੱਜ ਜਦੋਂ ਤੂੰ ਘਰੋਂ ਨਿਕਲਿਆ ਤੂੰ ਬਾਹਰ ਆ ਗਿਆ ਤੇ ਤੇਰੀ ਮਾਂ ਸਦਾ ਲਈ ਚਲੀ ਗਈ ਹੈ, ਆਖੋ ਸਤਨਾਮ, ਅੱਜ ਤੇਰੇ ਪਿੱਛੇ ਤੇਰੀਆਂ ਮਾਂ ਦੀਆਂ ਅਰਦਾਸਾਂ ਨਹੀਂ, ਅੱਜ ਤੇਰੇ ਸਿਰ ਤੇ ਤੇਰੀ ਮਾਂ ਦਾ ਹੱਥ ਨਹੀਂ ਰਿਹਾ, ਤੇਰੇ ਪਿੱਛੇ ਤੇਰੀ ਮਾਂ ਦੀ ਬਰਕਤ ਨਹੀਂ ਹੈ, ਉਹ ਮਾਂ ਚਲੀ ਗਈ ਹੈ ਅਰਦਾਸਾਂ ਕਰਨ ਵਾਲੀ, ਅੱਜ ਡੁੱਬ ਜਾਏਗਾ। ਤੇਰੀ ਮਾਂ ਦੀ ਅਰਦਾਸ ਦੀ ਸ਼ਕਤੀ ਸੀ ਜਿਹੜੀ ਤੈਨੂੰ ਡੁੱਬਣ ਨਹੀਂ ਸੀ ਦਿੰਦੀ, ਮਾਂ ਇਹੋ ਜਿਹੀ ਹੁੰਦੀ ਹੈ ਪਿਆਰੇ, ਗੀਤ ਗਾਏ ਨੇ ਦੁਨੀਆ ਨੇ, ਮਾਂ ਹੁੰਦੀ ਹੈ ਮਾਂ ਦੁਨੀਆ ਵਾਲ, ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਤਾਂ ਰੱਬ ਦਾ ਰੂਪ ਹੈ, ਦੂਜਾ ਸੱਚੀ ਮੁੱਚੀ ਮਾਂ ਰੱਬ ਦਾ ਹੀ ਰੂਪ ਹੁੰਦੀ ਹੈ। ਪਰ ਜਿਹਨਾਂ ਨੂੰ ਉਹੋ ਜਿਹੀਆਂ ਮਾਵਾਂ ਮਿਲੀਆਂ, ਹੁਣ ਇਹੋ ਜਿਹੀਆਂ ਵੀ ਮਾਵਾਂ ਨੇ ਜਿਹੜੀਆਂ ਆਪਣੇ ਬੱਚਿਆਂ ਨੂੰ ਗਲਤ ਰਾਹ ਤੇ ਤੋਰ ਦਿੰਦੀਆਂ, ਉਹ ਮਾਵਾਂ ਨਹੀਂ, ਉਹਨਾਂ ਨੂੰ ਤਾਂ ਡਾਇਣ ਗਏ ਭਾਈ ਗੁਰਦਾਸ ਜੀ ਨੇ, ਮਾਂ ਡਾਇਣ ਧਨ ਧਨ ਹੈ, ਭਾਈ ਸਾਹਿਬ ਕਹਿੰਦੇ ਇਹੋ ਜਿਹੀ ਮਾਂ ਨਾਲੋਂ ਤੇ ਡਾਇਣ ਚੰਗੀ। ਉਹ ਡਾਇਣ ਉਹਨੂੰ ਕਹਿੰਦੇ ਨੇ ਜਿਹੜੀ ਆਪਣੇ ਬੱਚਿਆਂ ਨੂੰ ਖਾ ਜਾਏ, ਉਹ ਡਾਇਣ ਹੁੰਦੀ ਹੈ, ਆਪਣੇ ਬੱਚਿਆਂ ਨੂੰ ਜਨਮ ਦੇਵੇ ਤੇ ਖੁਦ ਹੀ ਖਾ ਜਾਏ ਖਤਮ ਕਰ ਜਾਏ, ਤੇ ਸੱਪਣੀ ਜਿਹੜੀ ਹੈ ਆਪਣੇ ਬੱਚਿਆਂ ਨੂੰ ਜਨਮ ਦਿੰਦੀ ਹੈ ਤੇ ਆਪੇ ਹੀ ਉਹਨਾਂ ਨੂੰ ਖਾ ਜਾਂਦੀ ਹੈ। ਮਾਂ ਡਾਇਣ ਧਨ ਧਨ ਹੈ, ਕਪਟੀ ਪੁੱਤਰ ਖਾਏਗਾ ਹੀ। ਕਹਿੰਦੇ ਨੇ ਉਹ ਮਾਂ ਡਾਇਣ ਚੰਗੀ ਹੈ ਜਿਹਨੇ ਆਪਣੇ ਬੱਚਿਆਂ ਨੂੰ ਜਨਮ ਦਿੱਤਾ ਤੇ ਖਾ ਗਈ, ਕਿਉਂ ਖਾ ਗਈ? ਕਹਿੰਦੇ ਮਾਂ ਨੂੰ ਪਤਾ ਸੀ ਕਿ ਮੇਰੇ ਬੱਚੇ ਮੇਰੇ ਵਰਗੇ ਹੋਣਗੇ, ਇਹਨਾਂ ਨੇ ਜੀਵਨ ਬਰਬਾਦ ਹੀ ਕਰਨਾ, ਕਿਸੇ ਦਾ ਇਹਨਾਂ ਨੂੰ ਹੁਣੇ ਖਤਮ ਕਰ ਦਿਓ, ਆਖੋ ਸਤਨਾਮ, ਵਾਹਿਗੁਰੂ। ਜਨਮ ਤਾਂ ਦਿੱਤਾ ਤੇ ਨਾਲ ਹੀ ਖਤਮ ਕਰ ਦਿੱਤਾ, ਉਹ ਮਾਂ ਚੰਗੀ ਹੈ ਉਹਨਾਂ ਨਾਲ, ਜਿਹੜੀ ਮਾਂ ਆਪਣੇ ਬੱਚਿਆਂ ਨੂੰ ਚੰਗੇ ਰਸਤੇ ਤੇ ਨਹੀਂ ਤੋਰ ਸਕੀ, ਚੰਗੇ ਮਾਰਗ ਤੇ ਨਹੀਂ ਪਾ ਸਕੀ, ਬੰਦਗੀ ਤੇ ਨਹੀਂ ਲਾ ਸਕੀ, ਯੋਗਾ ਨਹੀਂ ਬਣਾ ਸਕੀ, ਉਹਦੇ ਨਾਲ ਉਹ ਤੇ ਡਹਿਣ ਚੰਗੀ ਹੈ। ਪਰ ਉਹ ਮਾਵਾਂ ਬਿਰਲੀਆਂ ਨੇ ਜਿਨ੍ਹਾਂ ਨੇ ਯੋਧਿਆਂ ਨੂੰ ਜਨਮ ਦਿੱਤਾ ਪਿਆਰਿਓ। ਇਤਿਹਾਸ ਇਹ ਕਹਿੰਦਾ ਬੜੀਆਂ ਮਾਵਾਂ ਹੋਈਆਂ ਜਿਨ੍ਹਾਂ ਨੇ ਭਗਤਾਂ ਨੂੰ ਜਨਮ ਦਿੱਤਾ, ਇਹ
ਐਸੀਆਂ ਮਾਵਾਂ ਜਿਨ੍ਹਾਂ ਨੇ ਇਹੋ ਜਿਹਾ ਉਪਦੇਸ਼ ਦਿੱਤਾ, ਬੱਚੇ ਬੈਰਾਗੀ ਹੋ ਕੇ ਘਰ ਛੱਡ ਕੇ ਤੁਰ ਗਏ, ਧਰੂ ਦੀ ਮਾਂ ਐਸੇ ਬਚਨ ਕੀਤੇ, ਬਾਣ ਵੱਜ ਗਏ, ਬੈਰਾਗੀ ਹੋ ਕੇ ਘਰੋਂ ਤੁਰ ਪਏ। ਰਾਜੇ ਗੋਪੀ ਚੰਦ ਦੀ ਮਾਂ ਜੀ ਨੇ ਐਸਾ ਬਚਨ ਕੀਤਾ, ਗੋਪੀ ਚੰਦ ਰਾਜ ਭਾਗ ਛੱਡ ਕੇ ਬਣਾ ਨੂੰ ਚਲਾ ਗਿਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਬਾਬੇ ਫਰੀਦ ਦੀ ਮਾਂ ਹੋਈ ਹੈ ਜੀ ਨੇ ਐਸੇ ਬਚਨ ਕੀਤੇ ਨੇ, ਬਾਬੇ ਫਰੀਦ ਨੂੰ ਜਨਮ ਦਿੰਦਿਆਂ ਸਾਰੀ ਉਪਦੇਸ਼ ਦੇਣਾ ਸ਼ੁਰੂ ਕਰ ਦਿੱਤਾ, ਕਾਮਲ ਫਕੀਰ ਹੋਏ ਨੇ। ਬਹੁਤ ਮਾਵਾਂ ਨੇ ਦੁਨੀਆਂ ਤੇ, ਪਰ ਇੱਕ ਮਾਂ ਐਸੀ ਹੈ, ਜਦੋਂ ਮਾਵਾਂ ਵੱਲ ਵੇਖੀਏ, ਕੁਦਰਤੀ ਮੈਂ ਪੰਡਾਲ ਦੇ ਵਿੱਚ ਵੜਦਿਆਂ ਵੜਦਿਆਂ ਮੇਰੇ ਉਹ ਸੀਨ ਸਾਹਮਣੇ ਆ ਗਿਆ। ਦੁਨੀਆਂ ਤੇ ਬਹੁਤ ਮਾਵਾਂ ਨੇ, ਬਹੁਤ ਮਾਵਾਂ ਨੇ ਦੁਨੀਆਂ ਤੇ, ਸਤਿਕਾਰਯੋਗ ਨੇ ਸਾਰੀਆਂ ਮਾਵਾਂ, ਫਿਰ ਵੀ ਜੀਵਨ ਤੇ ਬੰਦੀਆਂ ਨਾ ਕਿਸੇ ਨੂੰ। ਪਰ ਉਹਨਾਂ ਮਾਵਾਂ ਦੇ ਵਿੱਚੋਂ ਜੇ ਆਪਾਂ ਝਾਤੀ ਮਾਰੀਏ, ਇਤਿਹਾਸ ਵੇਖੀਏ, ਫਰੋਲੀਏ, ਇੱਕੋ ਹੀ ਮਾਂ ਰਹਿ ਜਾਏਗੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਮਾਵਾਂ ਜੱਗ ਉੱਤੇ ਹੋਰ ਨੇ ਬਥੇਰੀਆਂ, ਲੱਭਣੀ ਨਾ ਮਾਂ ਗੁਜਰੀ, ਜੱਗ ਉੱਤੇ ਹੋਰ ਬਥੇਰੀਆਂ, ਲੱਭਣੀ ਨਾ ਮਾਂ ਗੁਜਰੀ, ਹੋਰ ਬਥੇਰੀਆਂ। ਸਾਰੀਆਂ ਭੈਣਾਂ ਬੋਲੋ, ਮਾਵਾਂ ਜੱਗ ਉੱਤੇ ਬਥੇਰੀਆਂ, ਲੱਭਣੀ ਨਾ ਮਾਂ ਗੁਜਰੀ, ਜੱਗ ਉੱਤੇ ਹੋਰ ਬਥੇਰੀਆਂ, ਲੱਭਣੀ ਨਾ ਮਾਂ ਗੁਜਰੀ, ਕੱਜ ਕੇ ਬੋਲੋ, ਹੋਰ ਬਹੁਤ ਆਵਾਜ਼ ਆਊਗੀ, ਦੇਖੋ ਤਾਂ ਸਹੀ ਬੋਲ ਕੇ। ਪਿਆਰੇ ਜੀ ਲੱਭਣੀ ਨਾ ਮਾਂ ਗੁਜਰੀ, ਮੇਰੇ ਪਿਆਰੇ ਜੀ ਲੱਭਣੀ ਨਾ ਮਾਂ ਗੁਜਰੀ, ਪਿਆਰੇ ਜੀ ਲੱਭਣੀ ਨਾ ਮਾਂ ਗੁਜਰੀ।
ਮਾਂ ਨਹੀਂ ਮਿਲੇਗੀ। ਸਾਰਾ ਇਤਿਹਾਸ ਵੇਖ ਲੋ, ਜੇ ਸਾਰੇ ਜਗਤ ਦੀਆਂ ਮਾਵਾਂ ਇਕੱਠੀਆਂ ਕਰ ਲਈਏ ਨਾ, ਤਾਂ ਵੀ ਇੱਕ ਮਾਂ ਗੁਜਰੀ ਨਹੀਂ ਬਣ ਸਕਦੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਦੁਆਰਾ ਅਰਜ ਕਰਦਾ ਵੀ ਸਾਰੇ ਸੰਸਾਰ ਦੀਆਂ ਮਾਵਾਂ ਇਕੱਠੀਆਂ ਕਰ ਲਈਏ ਤਾਂ ਵੀ ਇੱਕ ਮਾਂ ਗੁਜਰੀ ਨਹੀਂ ਬਣ ਸਕਦੀ। ਪਿਆਰਿਓ, ਉਹ ਮਾਂ ਹੈ ਗੁਜਰੀ। ਤੁਸੀਂ ਵੇਖ ਲਓ, ਹੁਣ ਇੱਕ ਸ਼ਹੀਦੀ ਦੀ ਗੱਲ ਨਹੀਂ, ਜਿਸ ਮਾਂ ਦਾ ਪਤੀ ਸ਼ਹੀਦ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਾਹਿਬ ਗੁਰੂ ਤੇਗ ਬਹਾਦਰ ਜੀ ਮਹਾਰਾਜ, ਜਿਸ ਮਾਂ ਦਾ ਪਤੀ ਸ਼ਹੀਦ, ਜਿਸ ਮਾਂ ਦਾ ਪੁੱਤਰ ਸ਼ਹੀਦ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸ਼ਹੀਦੀ ਦਿੱਤੀ ਨੀ, ਹਜ਼ੂਰ ਸਾਹਿਬ ਦੀ ਧਰਤੀ ਤੇ ਕਟਾਰ ਖਾ ਲਈ। ਜੇ ਸ਼ਹੀਦਾਂ ਦਾ ਰੱਤ ਡੁੱਲਿਆ, ਬੱਚਿਆਂ ਦਾ ਰੱਤ ਡੁੱਲਿਆ, ਸਿੰਘਾਂ ਦਾ ਰੱਤ ਡੁੱਲਿਆ, ਜੇ ਗੱਲ ਬਣਦੀ ਨਾ ਦਿੱਖੀ ਤੇ ਮਹਾਰਾਜ ਨੇ ਆਪਣੇ ਸਰੀਰ ਦਾ ਵੀ ਰੱਤ ਡੋਲ ਦਿੱਤਾ, ਆਪਣਾ ਖੂਨ ਵੀ ਡੋਲਿਆ। ਜਿਸ ਦੇ ਪੋਤੇ ਸ਼ਹੀਦ, ਚਾਰ ਸਾਹਿਬਜ਼ਾਦੇ, ਸਾਹਿਬਜ਼ਾਦਾ ਬਾਬਾ ਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ। ਦੇਖੋ ਨਾਮ ਲਿਆ ਵੀ ਆਨੰਦ ਆਉਂਦਾ। ਜਿਸ ਦੇ ਪੁੱਤਰ ਸ਼ਹੀਦ, ਜਿਸ ਮਾਂ ਦਾ ਭਰਾ ਸ਼ਹੀਦ, ਮਾਮਾ ਕਿਰਪਾਲ ਚੰਦ ਜੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਭਰਾ ਵੀ ਸ਼ਹੀਦ, ਜਿਸ ਮਾਂ ਦੇ ਨਨੋਤਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਭੂਆ ਦੇ ਪੁੱਤਰ ਪੰਜ, ਉਹ ਵੀ ਸ਼ਹੀਦ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇੰਨੀਆਂ ਸ਼ਹੀਦੀਆਂ, ਉਹ ਮਾਂ ਲੱਭ ਜਾਏਗੀ ਕਿਤੇ? ਅੱਜ ਤੱਕ ਆਉਣ ਵਾਲੇ ਸਮੇਂ ਦੇ ਵਿੱਚ ਵੀ ਲੱਭਣੀ ਇਹੋ ਜਿਹੀ ਮਾਂ। ਧੰਨ ਮਾਤਾ ਗੁਜਰ ਕੌਰ ਜੀ, ਆਹ ਦੇਖੋ ਨੇੜੇ ਧਰਤੀ ਹੈ ਲਖਨੌਰ ਸਾਹਿਬ, ਮਾਤਾ ਜੀ ਦੇ ਨਾਨਕੇ। ਕਿੰਨੀ ਕੁ ਘਾਲਣਾ ਹੋਏਗੀ ਮਾਂ ਦੀ? ਮਾਤਾ ਜੀ ਦਾ ਖੂਹ ਅੱਜ ਵੀ ਮੌਜੂਦ ਹੈ, ਸਾਰੇ ਖੂਹਾਂ ਦਾ ਪਾਣੀ ਖਾਰਾ, ਮਾਤਾ ਜੀ ਦੇ ਖੂਹ ਦਾ ਪਾਣੀ ਮਿੱਠਾ ਹੈ। ਅੱਜ ਵੀ ਖੂਹ ਮੌਜੂਦ ਹੈ, ਦਰਸ਼ਨ ਕੀਤੇ ਦਾਸ ਨੇ, ਕੁਦਰਤੀ ਸਬੱਬ ਬਣ ਗਿਆ ਸੀ। ਜਾਂਦਿਆਂ ਜਾਂਦਿਆਂ ਵੱਡੇ ਮਹਾਂਪੁਰਖ ਨਾਲ ਸੀ, ਕਹਿਣ ਲੱਗੇ ਇੱਥੇ ਚੱਲੀ ਆਪਾਂ ਦਰਸ਼ਨ ਕਰੀਏ। ਦਰਸ਼ਨ ਕਰਨ ਗਏ ਤੇ ਅੱਗੇ ਸਾਰੇ ਪ੍ਰਬੰਧਕ ਕਮੇਟੀ ਵਾਲੇ ਤੇ ਮਹਾਂਪੁਰਖ ਬਾਬਾ ਹਰਨੇਕ ਸਿੰਘ ਚੱਕਰਵਰਤੀ ਰਾੜਾ ਸਾਹਿਬ, ਉਹ ਵੀ ਬੈਠੇ ਸੀ। ਜਾਂਦਿਆਂ ਨੂੰ ਸਬੱਬ ਬਣ ਗਿਆ, ਨਾਲੇ ਦਰਸ਼ਨ ਕਰਵਾਏ ਤੇ ਉਹਨਾਂ ਦੇ ਸਹਿ ਸੁਭਾਅ ਮੁੱਖ ਚੋਂ ਬਚਨ ਆ ਗਿਆ, ਕਹਿੰਦੇ ਜੀ ਆਸੇ ਪਾਸੇ ਦੀਵਾਨ ਲਾਉਂਦੇ ਹੋ, ਇੱਕ ਦੀਵਾਨ ਇੱਥੇ ਵੀ ਲਾਓ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਉੱਥੇ ਦੀਵਾਨ ਵੀ ਲਾਇਆ ਤੇ ਉਸ ਨਗਰ ਵੀ ਜਾਣ ਦਾ ਵੀ ਸਮਾਂ ਮਿਲਿਆ, ਗਲੀ ਗਲੀ ਵਿੱਚ ਸੰਗਤਾਂ ਦੇ ਘਰੇ, ਤੇ ਐਸਾ ਮਹਿਸੂਸ ਆਨੰਦ ਹੋਇਆ ਕਿ ਸੱਚੀ ਮੁੱਚੀ ਇਸ ਜਗ੍ਹਾ ਨੂੰ ਮਾਤਾ ਜੀ ਦੀ ਚਰਨ ਛੋਹ ਮਿਲੀ ਹੋਈ ਹੈ। ਖੇੜਾ ਸੀ, ਮਸਤੀ, ਆਨੰਦ, ਕਦੇ ਜਾ ਕੇ ਵੇਖੋ। ਤੇ ਧੰਨ ਮਾਤਾ ਗੁਜਰ ਕੌਰ ਜੀ, ਕਰਤਾਰਪੁਰ ਸਾਹਿਬ ਦੀ ਧਰਤੀ, ਜਦੋਂ ਮਾਤਾ ਜੀ ਦਾ ਵਿਵਾਹ ਕੀਤਾ ਨਾ, ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜਿਨ੍ਹਾਂ ਦੇ ਨਾਲ ਸੰਯੋਗ ਬਣੇ, ਤੇ ਜਦੋਂ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਬਰਾਤ ਲੈ ਕੇ ਪਹੁੰਚੇ ਕਰਤਾਰਪੁਰ ਸਾਹਿਬ ਦੀ ਧਰਤੀ, ਤੇ ਉਸ ਵੇਲੇ ਕਹਿੰਦੇ ਉਹ ਸੀਨ ਜਿਹੜਾ ਨਾ, ਇਹ ਬਰਾਤਾਂ ਜਦੋਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਦੇ ਬਟਾਲੇ ਗਏ, ਉਹ ਨਜ਼ਾਰਾ ਨੀ ਸੰਗਤਾਂ ਭੁੱਲੀਆਂ। ਮਹਾਰਾਜ ਦੀ ਬਰਾਤ ਵਿੱਚ ਕਿੰਨੇ ਹੀ ਪੀਰ ਫਕੀਰ ਸਾਧੂ ਬੰਦਗੀ ਵਾਲੇ ਗਏ, ਤੇ ਜਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਬਰਾਤ ਜਦੋਂ ਗਈ, ਉਹ ਨਜ਼ਾਰਾ ਨੀ ਸੰਗਤਾਂ ਭੁੱਲੀਆਂ। ਉਸ ਬਰਾਤ ਦੇ ਵਿੱਚ ਵੀ ਸਾਧੂ ਨਾਮ ਜਪਣ ਵਾਲੇ ਫੱਕਰ ਫਕੀਰ ਗਏ ਸੀ। ਅੱਜ ਜਿਹੜੀ ਬਰਾਤ ਗਈ ਹੈ ਗੁਰੂ ਤੇਗ ਬਹਾਦਰ ਮਹਾਰਾਜ ਦੀ, ਜਿੱਥੇ ਇੱਥੇ ਬੰਦਗੀ ਵਾਲੇ ਪੁਰਖ ਗਏ, ਉੱਥੇ ਯੋਧੇ ਵੀ ਨਾਲ ਗਏ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹੋ ਜੀ ਬਰਾਤ ਵੀ ਨਹੀਂ ਕਦੇ ਆਈ, ਬਰਾਤਾਂ ਦੇ ਬਹੁਤ ਆਉਂਦੀਆਂ ਨੇ, ਪਰ ਜਿਹੜੀ ਬਰਾਤ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਗਈ ਹੈ, ਇਹੋ ਜੀ ਕਦੇ ਬਰਾਤ ਹੀ ਨਹੀਂ ਆਈ। ਤੇ ਯੋਧੇ ਬੜੇ ਪਹੁੰਚੇ, ਸਾਧੂ ਮਹਾਂਪੁਰਖ ਬੜੇ ਆਏ,
ਤੇ ਦੋਨਾਂ ਦਾ ਮਿਲਾਪ ਹੋਇਆ, ਆਨੰਦ ਕਾਰਜ ਹੋਏ ਨੇ। ਆਨੰਦ ਕਾਰਜਾਂ ਤੋਂ ਬਾਅਦ ਮਾਤਾ ਬਿਸ਼ਨ ਕੌਰ ਨੇ ਮਾਤਾ ਗੁਜਰੀ ਜੀਆਂ ਨੂੰ, ਕਈ ਵਾਰੀ ਆਪਾਂ ਗੁਜਰੀ ਕਹਿ ਦਿੰਦੇ ਨਾ ਬਲੌਕਰ ਲਾ ਕੇ, ਪਰ ਇਹਨੂੰ ਔਂਕੜ ਨਾਲ ਬੋਲਣਾ ਗੁਜਰੀ। ਗੁਜਰੀ ਦੇ ਅਰਥ ਨੇ ਸੁੱਖ ਦੇਣ ਵਾਲੀ, ਆਨੰਦ ਦੇਣ ਵਾਲੀ। ਗੁਜਰੀ ਨਾਮ ਜਹਿ ਸੁਖਦਾਈ। ਤੇ ਮਾਤਾ ਬਿਸ਼ਨ ਕੌਰ ਨੇ ਫਿਰ ਸਿੱਖਿਆ ਦਿੱਤੀ, ਕਹਿਣ ਲੱਗੇ ਗੁਜਰੀ ਤੇਰਾ ਨਾਮ ਹੈ ਸੁੱਖ ਦੇਣ ਵਾਲੀ, ਦੇਖੀ ਆਪਣੇ ਨਾਮ ਨੂੰ ਲਾਜ ਨਾ ਲਾਵੇ। ਤੇ ਬਚਨ ਕੀਤੇ ਤੇ ਨਾਲ ਹੀ ਸਿੱਖਿਆ ਵੀ ਦਿੱਤੀ, ਪਤੀ ਸਮ ਈਸ ਪਹਿਚਾਨੀ ਹੈ, ਹੇ ਪੁੱਤਰੀ ਕਰ ਸੇਵ, ਹੇ ਬੇਟੀ ਆਪਣੇ ਪਤੀ ਦੀ ਪਰਮੇਸ਼ਰ ਜਾਣ ਕੇ ਸੇਵਾ ਕਰਨੀ ਹੈ। ਤੇਰਾ ਪਤੀ ਨਹੀਂ ਪਰਮੇਸ਼ਰ ਹੈ, ਆਪਣੇ ਪਤੀ ਦੀ ਸੇਵਾ ਇਸ ਤਰ੍ਹਾਂ ਕਰਨੀ ਹੈ ਜਿਵੇਂ ਭਗਤ ਖੁਦਾ ਦੀ ਬੰਦਗੀ ਕਰਦਾ। ਦੇਖਿਆ ਨਾ ਜਿਹੜੇ ਰੱਬ ਦੇ ਪਿਆਰੇ ਨੇ ਕੁਰਬਾਨ ਹੋ ਜਾਂਦੇ ਨੇ, ਕੋਈ ਗਿੱਲਾ ਨਹੀਂ, ਕੋਈ ਸ਼ਿਕਵਾ ਨਹੀਂ, ਭੁੱਖੇ ਰਹਿ ਰਹਿ ਕੇ ਭਗਤਾਂ ਨੇ ਬੰਦਗੀ ਕੀਤੀ, ਪੁੱਠੇ ਲਮਕ ਕੇ ਵੀ ਕੀਤੀ, ਸਿਰ ਭਾਰ ਹੋ ਕੇ ਵੀ ਕੀਤੀ, ਸ਼ਿਕਵਾ ਨਹੀਂ ਕੀਤਾ। ਇੱਕ ਪਿਆਰ ਸੀ, ਪ੍ਰੇਮ ਸੀ, ਇੱਕ ਵੈਰਾਗ ਸੀ, ਵਾਹਿਗੁਰੂ ਦੀ ਤੜਪ ਦੇ ਵਿੱਚ ਯੁਗਾਂ ਦੇ ਯੁੱਗ ਬਿਤਾ ਦਿੱਤੇ। ਆਖੋ ਸਤਨਾਮ। ਜਿਵੇਂ ਕੋਈ ਭਗਤ ਇਬਾਦਤ ਕਰਦਾ ਇਸ ਤਰ੍ਹਾਂ ਆਪਣੇ ਪਤੀ ਦੀ ਸੇਵਾ ਕਰੀ, ਤੇ ਸਿੱਖਿਆ ਮਾਂ ਦੀ ਹੈ। ਹੁਣ ਅੱਜ ਵੀ ਮਾਵਾਂ ਸਿੱਖਿਆ ਦਿੰਦੀਆਂ ਨੇ ਬੱਚਿਆਂ ਨੂੰ ਤੁਰਨ ਵੇਲੇ। ਅੱਜ ਤੇ ਕਈ ਮਾਵਾਂ ਜਦੋਂ ਵਿਆਹ ਹੁੰਦਾ ਹੈ ਨਾ, ਆਨੰਦ ਕਾਰਜ ਹੁੰਦੇ ਨੇ, ਉਦੋਂ ਹੀ ਕਹਿ ਦਿੰਦੇ ਨੇ ਬੇਟਾ ਵੀ ਜੇ ਤੈਨੂੰ ਸਹੁਰੇ ਘਰ ਵੀ ਕਿਸੇ ਨੂੰ ਕੁਛ ਮਾੜਾ ਜਿਹਾ ਕਿਹਾ ਤੇ ਫੋਨ ਕਰਦੀ ਇੱਕ ਵਾਰੀ। ਆਖੋ ਸਤਨਾਮ। ਇੱਕ ਵਾਰੀ ਦੱਸ ਦੇਈ, ਫਿਰ ਦੇਖ ਲਾਂਗੇ ਆਪੇ। ਸਿੱਖਿਆ ਤੇ ਅੱਜ ਵੀ ਹੁੰਦੀਆਂ ਨੇ ਮਾਵਾਂ। ਤੇ ਅੱਜ ਜਿਹੜੀ ਸਿੱਖਿਆ ਦਿੱਤੀ ਹੈ ਨਾ ਮਾਤਾ ਬਿਸ਼ਨ ਕੌਰ ਨੇ, ਸੇਵਾ ਕਰੀ ਬੱਚੀਓ, ਪਰਮੇਸ਼ਰ ਜਾਣ ਕੇ ਭਗਤ ਵਾਂਗੂ ਇਬਾਦਤ ਕਰੀ, ਬੰਦਗੀ ਹੋਵੇਗੀ ਤੇਰੀ। ਤੇ ਕਹਿੰਦੇ ਨੇ ਮਾਂ ਇੱਧਰ ਸਿੱਖਿਆ ਦੇ ਰਹੀ ਹੈ ਤੇ ਪਿਤਾ ਲਾਲ ਚੰਦ ਜੀ ਛੇਵੇਂ ਪਾਤਸ਼ਾਹ ਦੇ ਅੱਗੇ ਹੱਥ ਜੋੜ ਕੇ ਖੜੇ ਹੋ ਗਏ। ਕਹਿਣ ਲੱਗੇ ਪਾਤਸ਼ਾਹ, ਜਿਸ ਤਰ੍ਹਾਂ ਤੁਹਾਡਾ ਸਤਿਕਾਰ ਕਰਨਾ ਚਾਹੀਦਾ ਸੀ ਉਹ ਸਤਿਕਾਰ ਅਸੀਂ ਨਹੀਂ ਕਰ ਸਕੇ। ਤੁਸੀਂ ਤੇ ਪਾਤਸ਼ਾਹ ਹੋ, ਕੋਈ ਕੁੜ ਮਾਰੇ ਘਰੇ ਤੇ ਭਾਜੜਾ ਪੈ ਜਾਂਦੀ ਹੈ ਵੀ ਆਹ ਬਣਾਈਏ ਜੀ, ਆਹ ਸਕਾਈਏ ਜੀ। ਮਹਾਰਾਜ ਤੁਸੀਂ ਤਾਂ ਮਾਲਕ ਆਇਓ ਜੱਗ ਦੇ। ਆਖੋ ਸਤਨਾਮ। ਸਾਡੇ ਤੋਂ ਸਤਿਕਾਰ ਨਹੀਂ ਹੋਇਆ, ਅਸੀਂ ਕੁਝ ਕਰ ਨਹੀਂ ਸਕੇ, ਕੁਝ ਦੇ ਨਹੀਂ ਸਕੇ, ਸਾਡੇ ਤੋਂ ਮਹਾਰਾਜ ਜੀ ਦਿੱਤਾ ਹੀ ਨਹੀਂ ਗਿਆ। ਹਜ਼ੂਰ ਨੇ ਬਚਨ ਸੁਣੇ ਤੇ ਦੇਖੋ ਜਿਹੜੇ ਬਚਨ ਛੇਵੇਂ ਪਾਤਸ਼ਾਹ ਨੇ ਕਹੇ ਨੇ, ਜੇਕਰ ਅੱਜ ਸੰਸਾਰ ਉਹਨਾਂ ਬਚਨਾਂ ਨੂੰ ਮੰਨ ਲੈ ਤੇ ਪਿਆਰੋ ਕਦੇ ਝਗੜਾ ਹੀ ਨਹੀਂ ਹੋਏਗਾ ਦੋਨਾਂ ਪਰਿਵਾਰਾਂ ਦੇ ਵਿੱਚ। ਤੇ ਛੇਵੇਂ ਪਾਤਸ਼ਾਹ ਕਹਿਣ ਲੱਗੇ, ਲਾਲ ਚੰਦ ਬਚਨ ਲਿਖੇ ਨੇ, ਲਾਲ ਚੰਦ ਤੂੰ ਦਿਨੋ ਸਕਲ ਵਿਸਾਲਾ, ਤੂੰ ਤੇ ਸਾਰਾ ਕੁਝ ਦੇ ਦਿੱਤਾ, ਕੋਈ ਚੀਜ਼ ਰਹਿ ਨਹੀਂ ਗਈ। ਕਿਹੜੀ ਚੀਜ਼ ਹੈ ਜਿਹੜੀ ਤੂੰ ਨਹੀਂ ਦਿੱਤੀ? ਜਦੋਂ ਤੂੰ ਦਿਲ ਦਾ ਟੁਕੜਾ ਹੀ ਦੇ ਦਿੱਤਾ, ਜਿਨ ਤਨ ਜਾ ਅਰਪਣ ਕੀਨੰ, ਤਿੰਨ ਪਾਤਸ਼ਾਹ ਕਿਆ ਰੱਖ ਲੀਨੰ। ਜਿਹਨੇ ਆਪਣੇ ਦਿਲ ਦਾ ਜਿਗਰ ਦਾ ਟੁਕੜਾ ਦੇਤਾ ਹੋਵੇ ਤੇ ਪਿੱਛੇ ਕੀ ਰਹਿ ਗਿਆ? ਆਖੋ ਸਤਨਾਮ। ਲੜਕੀ ਤੋਰਨੀ ਬਹੁਤ ਔਖੀ ਹੈ, ਜਿਨ੍ਹਾਂ ਨੇ ਲੜਕੀ ਤੋਰਨੀ ਉਹਨਾਂ ਨੂੰ ਪੁੱਛੋ ਵੀ ਕਿਵੇਂ ਤੋਰਦੇ ਨੇ, ਬਹੁਤ ਔਖਾ। ਜਿਸ ਬੱਚੀ ਨੇ ਹੁਣ 17-18 ਸਾਲ 20 ਸਾਲ 25 ਸਾਲ ਘਰ ਚ ਗੁਜ਼ਾਰੇ ਹੋਣ ਮਾਂ ਪਿਓ ਦੇ ਕੋਲ, ਉਹਨੂੰ ਤੋਰ ਦੇਣਾ। ਤੇ ਪ੍ਰਿੰਸੀਪਲ ਸਤਵੀਰ ਸਿੰਘ ਜੀ ਇੱਕ ਬੜਾ ਵਧੀਆ ਬਚਨ ਕਰਿਆ ਕਰਦੇ ਸੀ, ਉਹ ਕਹਿੰਦੇ ਨੇ ਦੁਨੀਆਂ ਤੇ ਤਿਆਗੀ ਤੇ ਨੇ, ਬਹੁਤ ਤਿਆਗੀ ਨੇ ਦੁਨੀਆਂ ਤੇ, ਜਿਨ੍ਹਾਂ ਨੇ ਘਰ ਬਾਰ ਛੱਡਿਆ ਉਹ ਵੀ ਤਿਆਗੀ ਨੇ, ਪਰ ਕਹਿੰਦੇ ਘਰ ਬਾਰ ਜਿਹੜਾ ਛੱਡ ਕੇ ਗਿਆ ਨਾ ਤਿਆਗੀ ਬਣਿਆ, ਉਹ ਵੀ ਆਪਣੀ ਲੰਗੋਟੀ ਆਸਣ ਨਹੀਂ ਛੱਡਦਾ। ਆਖੋ ਸਤਨਾਮ। ਸ੍ਰੀ ਰਾਮ ਧਿਆਨ ਰੱਖਦਾ। ਹੁਣ ਸੁਖਦੇਵ ਮੁਨੀ ਕਿੱਡਾ ਤਿਆਗੀ ਹੈ, ਰਾਜੇ ਜਨਕ ਦੇ ਕੋਲ ਗਿਆ, ਲੰਗੋਟੀ ਸੀ 4 ਲੀਰਾਂ ਦੀਆਂ ਇਕੱਠੀਆਂ ਕੀਤੀਆਂ ਹੋਣਗੀਆਂ, ਉਹੀ ਪਈ ਸੀ ਨਾ ਬਾਹਰ ਜਦੋਂ ਅੱਗ ਲੱਗੀ, ਤੇ ਰਾਜੇ ਜਨਕ ਨੂੰ ਦੱਸਿਆ ਜਾ ਕੇ ਵੀ ਮਹਿਲਾਂ ਨੂੰ ਅੱਗ ਲੱਗ ਗਈ। ਰਾਜਾ ਜਨਕ ਬ੍ਰਹਮ ਗਿਆਨੀ ਸੀ, ਕਹਿਣ ਲੱਗਿਆ ਕੋਈ ਗੱਲ ਨਹੀਂ, ਜੇ ਲੱਗੀ ਹੈ ਤੇ ਹੁਕਮ ਚ ਲੱਗੀ ਹੈ,
ਉਹਦੇ ਹੁਕਮ ਜੀ ਬੁੱਝ ਜਾਣੀ ਹੈ, ਉਹਦੇ ਹੁਕਮ ਚ ਹੋ ਰਿਹਾ ਸਾਰਾ ਕੁਝ। ਤੇ ਸੁਖਦੇਵ ਮੁਨੀ ਦੌੜ ਪਿਆ ਸੀ, ਰਿਸ਼ੀਆ ਕਿਉਂ ਦੌੜਿਆ? ਕਹਿਣ ਲੱਗੇ ਜੀ ਬਾਹਰ ਮੇਰੀ ਲਗੋਟੀ ਪਈ ਹੈ, ਕਿਤੇ ਸੜ ਨਾ ਜਾਏ। ਆਖੋ ਸਤਨਾਮ। ਕਹਿੰਦੇ ਇੰਨਾ ਚਿਰ ਬੰਦਗੀ ਕੀਤੀ, ਹਜੇ ਵੀ ਮਨ ਲਗੋਟੀ ਚ ਪਿਆ ਤੇਰਾ। ਵੱਡੇ ਵੱਡੇ ਤਿਆਗੀ ਵੀ ਆਪਣੀ ਲਗੋਟੀ ਨਹੀਂ ਛੱਡਦੇ, ਪਰ ਕਹਿੰਦੇ ਇੱਕ ਗ੍ਰਸਤੀ ਕਿੱਡਾ ਵੱਡਾ ਤਿਆਗੀ ਹੈ। ਇੱਕ ਬੱਚੀ ਨੂੰ ਜਵਾਨ ਕਰਦਾ, ਦਿਲ ਦਾ ਟੁਕੜਾ ਕਿਸੇ ਨੂੰ ਦੇ ਦਿੰਦਾ, ਤਿਆਗ ਕਰ ਦਿੰਦਾ, ਦਾਨ ਕਰ ਦਿੰਦਾ, ਬਹੁਤ ਵੱਡਾ ਤਿਆਗੀ ਹੈ ਗ੍ਰਸਤੀ। ਜੇਕਰ ਗ੍ਰਸਤੀ ਆਪਣੇ ਕਰਮ ਤੇ ਚੱਲੇ, ਮਰਿਆਦਾ ਚ ਰਹੇ, ਅਸੂਲਾਂ ਤੇ ਰਹੇ, ਤੇ ਗ੍ਰਸਤੀ ਤੋਂ ਵੱਡਾ ਕੋਈ ਭਗਤ ਬਣਦਾ ਹੀ ਨਹੀਂ। ਆਖੋ ਸਤਨਾਮ। ਗ੍ਰਸਤੀ ਤੋਂ ਵੱਡਾ ਕੋਈ ਭਗਤ ਹੀ ਨਹੀਂ ਬਣਦਾ। ਅਸੂਲ ਪੱਕੇ ਹੋਣ ਗ੍ਰਸਤੀ ਦੇ, ਕਰਮ ਚ ਪੱਕਾ ਹੋਵੇ, ਧਰਮ ਚ ਪੱਕਾ ਹੋਵੇ, ਤੇ ਜਿਹੜੀ ਕੁਰਬਾਨੀ ਗ੍ਰਸਤੀ ਕਰ ਜਾਂਦਾ ਉਹ ਹੁੰਦੀ ਹੋ ਨਹੀਂ। ਹੁਣ ਕਈ ਵੇਖਿਆ, ਕਈ ਸਾਧੂ ਖਿਮਾ ਕਰਦੇ ਨਾ, ਕਈ ਫਕੀਰ ਬਣ ਜਾਂਦੇ ਨੇ, ਸਾਧੂ ਬਣ ਜਾਂਦੇ ਨੇ, ਸਾਰਾ ਜੀਵਨ ਉਹਨਾਂ ਦਾ ਸਹੀ ਚੱਲਦਾ, ਸਾਰਾ ਜੀਵਨ ਸਹੀ ਚੱਲਿਆ, ਪਰ ਅੰਤ ਵੀ ਜਾ ਕੇ ਕਿਤੇ ਬਾਜੀ ਹਾਰ ਗਏ। ਆਖੋ ਸਤਨਾਮ। ਅੰਤ ਵੀ ਜਾ ਕੇ ਕੋਈ ਇਹੋ ਜਿਹਾ ਕੰਮ ਕਰ ਲੈਂਦੇ ਨੇ, ਜੀਵਨ ਦੀ ਜਿੱਤੀ ਹੋਈ ਬਾਜੀ ਹਾਰ ਜਾਂਦੇ ਨੇ। ਬਾਜੀ ਜਿੱਤਣੀ ਬਹੁਤ ਔਖੀ ਹੈ, ਉਹ ਵੀ ਜੀਵਨ ਦੀ ਬਾਜੀ। ਖੇਡ ਵਿੱਚ ਕੋਈ ਹਾਰ ਜੇ ਤੇ ਆਸ ਹੁੰਦੀ ਵੀ ਅਗਲੀ ਵਾਰ ਖੇਡਾਂਗੇ ਨਾ ਤੇ ਫਿਰ ਜਿੱਤ ਲਾਂਗੇ। ਖੇਡਾਂ ਹੁੰਦੀਆਂ ਨੇ, ਖੇਡਾਂ ਵਿੱਚ ਹਾਰ ਹੋਣੀ ਕੋਈ ਬਹੁਤੀ ਵੱਡੀ ਗੱਲ ਨਹੀਂ, ਦੁਬਾਰਾ ਜਿੱਤਿਆ ਜਾ ਸਕਦਾ। ਜੀਵਨ ਇੱਕ ਐਸੀ ਖੇਡ ਹੈ, ਇੱਕ ਵਾਰੀ ਹਾਰ ਗਏ ਤੇ ਕੋਈ ਦੁਬਾਰਾ ਪਤਾ ਨਹੀਂ ਕਿ ਦੁਬਾਰਾ ਖੇਡ ਖੇਡਣ ਲਈ ਮੈਦਾਨ ਜਾਂ ਜੀਵਨ ਮਿਲੇਗਾ ਜਾਂ ਨਹੀਂ ਮਿਲੇਗਾ। ਬੜੀ ਔਖੀ ਹੈ ਖੇਡ। ਸਾਡੇ ਮਹਾਂਪੁਰਖ ਧਾਰਨਾ ਪੜ੍ਹਦੇ ਨੇ ਪਿਆਰ ਨਾਲ, ਕਹਿੰਦੇ ਵੇਖੀਏ ਹਾਰ ਨਾ ਜਾਈਏ ਜੀ, ਵੇਖੀ ਬਚ ਕੇ ਰਹੀ ਬਈ। ਜੀਵਨ ਦੀ ਬਾਜੀ ਜਿੱਤ ਕੇ ਹਾਰ ਨਾ ਜਾਈਏ ਜੀ, ਜੀਵਨ ਦੀ ਬਾਜੀ ਜਿੱਤ ਕੇ ਹਾਰ ਨਾ ਜਾਈਏ ਜੀ, ਜੀਵਨ ਦੀ ਬਾਜੀ ਜਿੱਤ ਕੇ ਹਾਰ ਨਾ ਜਾਈਏ ਜੀ, ਜੀਵਨ ਦੀ ਬਾਜੀ ਜਿੱਤ ਕੇ ਜੀਵਨ ਦੀ ਬਾਜੀ ਜਿਹੜੀ ਹੈ ਨਾ ਪਿਆਰਿਓ, ਇੱਕ ਹੀ ਬਾਜੀ ਨਾਲ ਜੀਵਨ ਜਿਹੜਾ ਨਾ ਜਿੱਤਿਆ ਜਾ ਸਕਦਾ, ਤੇ ਇੱਕ ਬਾਜੀ ਨਾਲ ਜੀਵਨ ਹਾਰ ਜਾਂਦਾ। ਕੋ ਸਤਨਾਮ। ਇੱਕੋ ਹੀ ਬਾਜੀ ਬਹੁਤ ਹੈ ਬਸ, ਹਾਰਨ ਲਈ ਤੇ ਜਿੱਤਣ ਲਈ।
बाबा फरीद साहब अंतले श्वास तक नहीं उन्होंने कहा कि मेरा जीवन कहो जहा को सतनाम अंतले श्वास तक पूछते रहे सेवक भगत जी अपने जीवन बारे दसो एक और भी वचन आंदा भी थोड़ा दादा चंगा कि कुत्ते की पूछ चंगी है अंतले श्वास तक नहीं कहा जो तक अंतम समा नहीं आया उदों तक जवाब नहीं दिता अंतम समा आया उदों कहा जी अज मेरी दाढ़ी कुत्ते की पूछ नालों चंगी है क्योंकि दुनिया तो बेदाग जा रहा आखो सतनाम कि वड्डी जीवन की बाजी है जीवन में कोई दाग ही नहीं जीवन जो कोई मैल ही ना हो बहुत वड्डी गल इन्ना जीवन संभना कदम कदम से श्वास वास्ते संभना बहुत औखा है नहीं संभया जाता जीवन साध संगत जी जे कोई बचन मन लेना छेवे पातशाह का तो अज रौला ही पेगा परिवार के महाराज कहते लाल चंद तू तो सारा कुछ सानू दे दता है कोई चीज तू लुको के रखी है कोई चीज नहीं तो अज कंधा में भी लिखा मिलेगा कि लेना बंद कर दो देना अपने आप बंद हो जाएगा अज जो माँ प्यो दाज देंगे ने हम कई को समर्था दे देंगे ने कई को नहीं करजा चक के देंगे ने तो सारी जिंदगी करजा ही उतरदा उन्हों का आखो सतनाम तो हम लैन वाले भी अगे आ जाने देखो छेवे पातशाह ने एक चीज नहीं मंगी जे आप लैना छ देना अपने आप नहीं पेगा माला कहते असी लैना नहीं तू तो सानू बहुत कुछ दिता है अपनी धी दे दी अपनी पुत्री दे दी है तो कह लगे इधर लाल चंद महाराज अगे हथ बन के खड़ा छेवे पातशाह बचन कर रहे ने उधर माता जी सिक्ख्या दे रहे से बेटी अपने पति की सेवा करी कहते ने हूं दोनों का जो मिलाप होया वापस आए ने दोनों की जोड़ी एह जी बनी तो कहते ने कह तेग बहादुर जोड़ी ऐ गुरु तेग बहादुर तेरी जोड़ी कैसी बनी है बहुत रची रुचर रच भोरी कहते उस बधाता ने कैसी बदना रची है कैसा संगम किया एक जती है दूजा सती है आखो सतनाम एक जती है दूसरा सती है 21 साल प्यारे बहुत वड्डी गल है जिते परिवार जिहड़ा कोई कुछ दिनों च खेरू खेरू हो जाता जे आपस में ना बोलन आखो सतनाम बोल बुलारा बंद हो जाए तो कैसा संगम होएगा तो औखा कदे बनता कल भी प्यारे बैठे से विचार चलती सी इदा संगम बनना बड़ा औखा है 21 साल गुरु महाराज तेग बहादुर जी भौरे च बैठे देखो जती अंदर बैठा है तो माता गुजर कौर सती बाहर दरवाजे ते खड़े कदे हवता नहीं महाराज बाहर निकले तो सती माता गुजर कौर हवता ही खड़े रहे आखो सतनाम उस तरह बैठे नहीं अंदर महाराज सिमरन कर रहे ने बाहर माता जी कर रहे थे छेवें वाहिगुरु नौवें पातशाह ने कोई जल पानी नहीं छकिया सत दिन तो छकिया माता जी ने दिनी तो कहिंदे जदों महाराज जी सत्तवें दिन कदे दरवाजा खोलना तो पहला माता जी ने नमस्कार करनी सी झुका के हथ जोड़ के पुछना पति देव की हुक्म है कहिंदे ने हजूर कदे मौज आउंदी सी बोल पैंदे सी नहीं मौज आउंदी सी नहीं बोलदे सी कदे माता जी ने गुस्सा नहीं सी कीता कि अज मेरा प्रीतम प्यारा बोलिया नहीं कहिंदे ने जे महाराज बोल पे कह देना भी जल छका दिओ कई बारी महाराज जी जल छक के प्रसन्न हो जांदे सी कई बारी इशारा कर देना भी कुछ तैयार कर लो तो थोड़ा बहुता जल पानी छकना प्रसादा जो चीज महाराज ने छकनी वह चीज माता जी ने जो सत वाहगुरु जी नौवे पातशाह ने जल छकिया सत दिन बाद दोबारा फिर बह गए तो माता जी ने भी जल ही छकिया उस तरह फिर खड़ गए ने आखो सतनाम यह है जोड़ी यह है आनंद कारज इन कहते
असली कार्ज होंगे जिदे आनंद होवे, हुण दे कार्जां विच तां आनंद ही नहीं। ऐसा कार्ज होया एडा आनंद, कहिंदे ने कईआं ने जाके शिकायत भी की लाल चंद नूं, ओ लाल चंदा तेरी पुत्री आ वेख बाहर खड़ी रहिंदी है, नेरियां आउंदियां तूफान आउंदे ने बारिश आउंदियां ने उसे तरह खड़ी रहिंदे, ओ आप अंदर बैठा तेरी धी बाहर खड़ी है। ते लाल चंद जी आए भी जदों चुकिया जावे, कई वारी चुक जिहड़ी है सियाणे कहिंदे ने चुक पत्थर नूं भी पार दिंदी है। लाल चंद नूं शरदा ते बड़ी सी, पर जो लोगों दी गल्लां सुनिया तो चुक विच आ गया, आके कहन लग्या गुजरी कौर जी माता जी नूं, धीए तेरा दुख मैं सुनिया है, तू खड़ी रहनी है, तू अंदर बैठा है, ते आ चल मैं तैनूं घर क्यों ना लै चला, उत्थे आनंदा नाल रहेगी, सुखा नाल रहेगी, खाण पीण वास्ते तैनूं वधिया पदार्थ, जदों तक मैं बैठा तैनूं तत्ती वाह नहीं लग सकदी। ते माता गुजर कौर ने फिर नैन भर के आख्या सी, पिता तू सत्कार योग है, तू मैनू जन्म दिता पाले, ठीक है तेरे घर विच पदार्थां दी कमी नहीं, जो चाहे दे सकदा, तेरे घर विच कपड़िया का कोई घाटा नहीं, नौकर चाकर तेरे घर विच तुरे फिर रहे ने, प्रशादा भी मिल जाएगा, मैनू वस्त्र भी मिल जाएंगे, रहन वास्ते वधिया कमरा भी घर भी मिल जाएगा। पिता एक गल का चेता रखी, मैं कपड़िया तो बगैर भी रह सकती, कि थोड़े पा के लीरा पा के समा कट सकती हाँ, अन्न तो बगैर भी मैं कट सकती हाँ, जो मैनू प्रशादा ना मिले तो भी रह जाएगी, अन्न का दुख भी झल सकती हाँ, कपड़े ना मिलन दुख झल सकती हैं, सर्दी गर्मी झल सकती हैं, पर मैं पति प्रीतम का विछोड़ा नहीं झल सकती हूं। सतनाम ओ मेरा पति जी दे मैं दर्शन लई तड़पदी रहनी है, जो एक बारी दिख जाते तो मेरी तो भुखा ही मिट जाती है, प्रशादा भी इन्ना तृप्ति नहीं दिंदा जिन्ना मेरे पति परमेश्वर दे एक बारी दीदार किए हुए तृप्ति दे जाते ने। सच आखा मैनू तो भुख तो दुखी कोई नहीं। आखो सतनाम प्रीतम का दीदार, तो पति परमेश्वर का मिलाप, जेड़ी मां ने सिखिया दत्ती, माता गुजर कौर ने निभा के विखाई है। देखो एक जती है तो दूजा सती है। धन माता गुजर कौर साध संग जी यह जोड़ियां, तो दशमेश पिता नूं फिर कहना पै गया, तात मातम अलख अराधा, बोध जोग साधना साधा, तिन जो करी अलख की सेवा, तां तो भये प्रसन्न गुरुदेवा, चित न भयो हमरो आवन कै, चुभी रही सुरत प्रभ चरणन में। कहने मैं जिथे जुड़िया बैठा सी काल पुरख नूं भेजना पिया। आखो सतनाम साध संग जी एहो जी सेवा कीती, एहो जी बंदगी कीती, बहुत औखी है बंदगी करनी, खड़ के सेवा करनी, बचन विच रहना, ते हमेशा माता जी उदासा ही करदे रहिंदे, आपां भी कर लिए, सत सत दिन खड़ के, कदे इक्की इक्की दिन खड़ के माता जी इस आस विच रहिंदे, प्रीतम जी बाहर आउणगे, उहनां दे दर्शन होणगे। माता ने बेनती करते रहना, आपां भी कर लिए, एक झलका दे के मस्ती दा, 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 झलका दे के मस्ती दा, झलका दे के मस्ती दा, झलका दे के मस्ती दा।
ਆਉਂਦਾ ਤੇ ਕਦੋਂ ਦਾ ਮਸਤ ਹੋ ਜਾਣਾ ਸੀ ਉਹ ਝਲਕ ਦੇ ਹਿਰਦੇ ਤੇ ਪੈ ਜੇ ਨਾ ਇੱਕ ਝਲਕਾ ਦੇ ਕੇ ਮਸਤੀ ਦਾ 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 ਮੈਨੂੰ ਵੀ ਮਸਤ ਬਣਾ ਦੇ ਇੱਕ ਝਲਕਾ ਦੇ ਕੇ ਮਸਤੀ ਦਾ ਝਲਕਾ ਦੇ ਕੇ ਮਸਤੀ ਦਾ ਮੈਨੂੰ ਵੀ ਮਸਤ ਬਣਾ ਦੇ ਇੱਕ ਝਲਕਾ ਦੇ ਕੇ ਮਸਤੀ ਦਾ ਇੱਕ ਝਲਕਾ ਦੇ ਕੇ ਮਸਤੀ ਦਾ ਆਨੰਦ ਵਿੱਚ ਮਸਤ ਰਹਿੰਦੀ ਹੈ ਮਾਂ ਪਿਆਰਿਓ ਇਹ ਸੀ ਸੰਗਮ ਦੋਨਾਂ ਦਾ ਕਹਿੰਦੇ ਐਸੀ ਜੋੜੀ ਬਣਾਈ ਲੋਕ ਅਸ਼ ਅਸ਼ ਕਰ ਉੱਠੇ ਅੱਜ ਵੀ ਸੁਣਦੇ ਹੋ ਨਾ ਜੀ ਜੋੜੀਆਂ ਜੱਗ ਥੋੜੀਆਂ ਨਰੜ ਬਥੇਰੇ ਆ ਕਈਆਂ ਨੇ ਤਾਂ ਆਨੰਦ ਕਾਰਜਾਂ ਤੋਂ ਬਾਅਦ ਹੀ ਪੁਆੜੇ ਸ਼ੁਰੂ ਹੋ ਜਾਂਦੇ ਨੇ ਆਖੋ ਸਤਨਾਮ ਦੂਸਰੇ ਡੇਰੇ ਜੀ ਤੀਸਰੇ ਦਿਨ ਇੱਕ ਹੋਰ ਵੀ ਮੈਂ ਵੇਖਿਆ ਬੜਾ ਇੱਕ ਹੋਰ ਚੀਜ਼ ਵੇਖੀ ਹੈ ਆਨੰਦ ਕਾਰਜ ਕਰਾਉਣ ਜਦੋਂ ਜਾਂਦੇ ਆ ਨਾ ਉਹ ਜਾਂਦਿਆਂ ਸਰ ਕਹਿਣਗੇ ਗ੍ਰੰਥੀ ਸਿੰਘਾਂ ਨੂੰ ਜੀ ਛੇਤੀ ਕਰ ਲਓ ਜੀ ਆਖੋ ਸਤਨਾਮ ਆਨੰਦ ਕਾਰਜ ਕਰਾਉਣ ਜਾਣਗੇ ਤੇ ਗ੍ਰੰਥੀ ਸਿੰਘਾਂ ਨੂੰ ਜਾਂਦੇ ਹੀ ਕਹਿਣਗੇ ਜੀ ਛੇਤੀ ਕਰ ਦੋ ਜੀ ਆਨੰਦ ਕਾਰਜ 15 ਮਿੰਟ ਲਾਓ ਜੀ ਤੇ ਪਿਆਰਿਓ ਇੱਕ ਗੱਲ ਕਹਾਂ ਜਿਹੜੇ ਜਿੰਨੀ ਛੇਤੀ ਕਰਾਉਂਦੇ ਹੈ ਨਾ ਤੇ ਉਨੀ ਛੇਤੀ ਟੁੱਟਦੇ ਨੇ ਆਖੋ ਸਤਨਾਮ ਇਹ ਤਾਂ ਜੀਵਨ ਦਾ ਜੋਰ ਹੈ ਗੁਰੂ ਮਹਾਰਾਜ ਅੱਗੇ ਅਰਦਾਸਾਂ ਕਰਨੀਆਂ ਆਉਂਦੀਆਂ ਉਸ ਵੇਲੇ ਪਾਤਸ਼ਾਹ ਆਹ ਜਿਹੜਾ ਜੀਵਨ ਦਾ ਮਿਲਾਪ ਹੋ ਰਿਹਾ ਨਾ ਸਦਾ ਲਈ ਬਣਿਆ ਰਹੇ ਜੇ ਤਨ ਦਾ ਮਿਲਾਪ ਹੋਇਆ ਮਨ ਦਾ ਵੀ ਹੋਇਆ ਤੇ ਐਸੀ ਕਿਰਪਾ ਕਰ ਦੇਣ ਮਹਾਰਾਜ ਤੇ ਸਾਰਿਆਂ ਦਾ ਕਿਤੇ ਮਿਲਾਪ ਬਣ ਜਾਏ ਬਖਸ਼ਿਸ਼ ਹੋ ਜਾਏ ਤੇ ਐਸਾ ਸੰਗਮ ਬਣਿਆ ਦੇਖੋ ਬਾਬੇ ਬਕਾਲੇ ਦੀ ਧਰਤੀ ਤੇ ਆਉਣ ਤੋਂ ਪਹਿਲਾਂ ਜਦੋਂ ਕਰਤਾਰਪੁਰ ਸਾਹਿਬ ਦੀ ਪਹਿਲੀ ਜੰਗ ਵੇਖੀ ਨਾ ਮਾਤਾ ਜੀ ਨੇ ਗੁਜਰ ਕੌਰ ਜੀ ਨੇ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਲੜ ਰਹੇ ਸੀ